टीवी ते तुहाडा स्वागत है। मैं मनदीप जोत सिंह। इस वेले दी सब तो बड़ी खबर, साबका सीएम चन्नी होना दे खिलाफ LOC जारी कर दिता गया। जी हाँ, विजिलेंस दे वल्लों लुकआउट सर्कुलर जारी कर दिता गया। दस दे के साबका मुख्यमंत्री चन्नी होना दे उपर आमदन तो वध स्रोतों के तहत जिहड़ा जायदाद बनाउण दे इल्जाम लगे ने। तां दस दे के साबका मुख्यमंत्री चन्नी दे खिलाफ विजिलेंस ने वड्डा एक्शन लिया। LOC जारी कर दिता गया। आमदन तो वध जायदाद बनाउण दे इल्जाम लगे ने साबका मुख्यमंत्री चरणजीत सिंह चन्नी होना दे खिलाफ। दस दिए कि पिछले दिनों के याद होगा विधानसभा के CM मान होना दे वल्लों ये गल कही गई थी कि सब तो वड्डा एक्शन जिहड़ा लिया जाऊगा, हरेक तरह के माफिए नूं फड़िया जाऊगा। और उन्होंने खास तौर पर ना लैके कहा कि साबका CM चन्नी का नाम भी है, साबका CM चन्नी का नाम भी है। अजिहा दो बार कहा गया कि भवन सिंह मान होना दे वल्लों प्रताप सिंह बाजवा के नाल जो तिखी बहस कर दिया। तो दस दिए कि कल जिहड़ा साबका CM चन्नी होना दे वल्लों एक अमरीका जाण दा विदेश दौरा जिहड़ा रद्द किया गया सी, और लाइव होके गल कही गई सी कि बाद ना कहण के चन्नी भज गया तां करके मैं अमरीका नहीं जा रहा। तो दस दिए कि अजिहा कहा गया सी कल साबका CM चन्नी होना दे वल्लों। तां किते ना किते हो सकदा है कि साबका CM चन्नी होना नूं जिहड़ा पहली भणक लागी होवे कि यह एक्शन जिहड़ा उन्हां दे खिलाफ लिया जाएगा। तो इस करके जिहड़ा एक ट्रिक खेड गए हुण साबका CM चन्नी, जिहड़ा मौके ते डिसीजन लिया गया चन्नी होना दे वल्लों। तां दस दिए कि साबका CM चन्नी होना दे खिलाफ सब तो वड्डा एक्शन विजिलेंस दे वल्लों लुकआउट सर्कुलर जारी कर दिता गया, और सारे एयरपोर्ट्स नूं जिहड़ा कह दिता गया, इतलाह कर दी गई है सारे एयरपोर्ट्स नूं के किते भी जे मूवमेंट चन्नी होना दी हुंदी है तां उन्हां नूं तुरंत कार्रवाई करके रोकिया जाए। हो सकता है अरैसट भी हो सकती है साबका CM चन्नी होना दी, हुण अरैसट भी हो सकती है। देखना होगा कि अगला एक्शन कदों लिया जाता विजिलेंस दे वल्लों। तां दस दिए कि CM मान होना दे वल्लों कल कहा गया सी विधानसभा दे विच 6 तरीक की विधानसभा दे विच जदों प्रताप सिंह बाजवा होना इन्हां तिखी बहस कर दिया, तो उदों भवन सिंह मान होनी खुद ये गल कहिंदे ने कि चन्नी होना का नाम भी शामिल है। की कहा सी भवन सिंह मान होना ने, सुनाउणे आ तुहानूं।
ਤੁਸੀਂ ਦੇਖੋਗੇ ਗੱਲ ਸੁਣੋ ਇੱਕ ਮਿੰਟ ਮਾਨਦੇ ਹੋਇਆ 20000 ਕਰੋੜ ਹਰ ਕੋਈ ਹਿਸਾਬ ਨਹੀਂ ਹੁੰਦੇ ਹੁੰਦੇ ਪਰ 20000 ਇਹਨਾਂ ਮੈਨੂੰ ਪਤਾ ਮੈਂ ਦੱਸੂਗਾ ਕਿਹੜੇ ਕਿਹੜੇ ਮਾਫੀਏ ਫੜੇ ਨੇ ਉਹ ਫੜ ਲੋ ਕੌਣ ਤਾਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੂੰ ਤੁਸੀਂ ਸੁਣ ਰਹੇ ਸੀ ਜਦੋਂ 7 ਤਰੀਕ ਦੀ ਵਿਧਾਨ ਸਭਾ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਨਾਲ ਬਹਿਸ ਕਰਦੇ ਹੋਏ ਜਿਹੜਾ ਸੀਐਮ ਮਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਹਰ ਇੱਕ ਤਰ੍ਹਾਂ ਦੇ ਮਾਫੀਏ ਨੂੰ ਨੱਥ ਪਾਈ ਜਾਊਗੀ ਔਰ ਜਿਨੇ ਵੀ ਪੰਜਾਬ ਦੇ ਖਜ਼ਾਨੇ ਦਾ ਇੱਕ ਇੱਕ ਰੁਪਿਆ ਖਾਦਾ ਹਰੇਕ ਨੂੰ ਹਿਰਾਸਤ ਦੇ ਵਿੱਚ ਲਿਆ ਜਾਏਗਾ ਰੇਸ ਦੇ ਉੱਪਰ ਐਕਸ਼ਨ ਲਿਆ ਜਾਏਗਾ ਤਾਂ ਦੱਸ ਦਈਏ ਕਿ ਸੀਐਮ ਸਾਬਕਾ ਸੀਐਮ ਚੰਨੀ ਹੋਣਾ ਦਾ ਨਾਮ ਲੈਂਦੇ ਨਜ਼ਰ ਆਏ ਭਗਵੰਤ ਸਿੰਘ ਮਾਨ ਸਾਬਕਾ ਸੀਐਮ ਚੰਨੀ ਹੋਣਾ ਦਾ ਨਾਮ ਲੈਂਦੇ ਨਜ਼ਰ ਆਏ ਤਾਂ ਦੱਸ ਦਈਏ ਕਿ ਸਾਬਕਾ ਸੀਐਮ ਚੰਨੀ ਹੋਣਾ ਦਾ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਗਿਆ ਚੰਨੀ ਹੋਣਾ ਦੇ ਖਿਲਾਫ ਜਿਹੜਾ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਗਿਆ ਭਗਵੰਤ ਸਿੰਘ ਮਾਨ ਹੋਣਾ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਖਾਸ ਤੌਰ ਤੇ ਵਿਧਾਨ ਸਭਾ ਦੇ ਵਿੱਚ ਤਾਂ ਦੱਸ ਦਈਏ ਕਿ ਸੀਐਮ ਭਗਵੰਤ ਸਿੰਘ ਮਾਨ ਹੋਣਾ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਖਾਸ ਤੌਰ ਤੇ ਕਿ ਚੰਨੀ ਹੋਣਾ ਦਾ ਨਾਂ ਲੈ ਕੇ ਕਿਹਾ ਗਿਆ ਸੀ ਕਿ ਜਿਸ ਜਿਸ ਨੇ ਵੀ ਰੁਪਿਆ ਖਾਧਾ ਪੰਜਾਬ ਦੇ ਖਜ਼ਾਨੇ ਦਾ ਉਸ ਨੂੰ ਜਿਹੜਾ ਐਕਸ਼ਨ ਉਸ ਦੇ ਖਿਲਾਫ ਲਿਆ ਜਾਏਗਾ ਤਾਂ ਦੱਸ ਦਈਏ ਕਿ ਵਿਜੀਲੈਂਸ ਨੇ ਹੁਣ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਹੈ ਸਾਬਕਾ ਸੀਐਮ ਚੰਨੀ ਹੋਣਾ ਦੇ ਖਿਲਾਫ ਸਾਬਕਾ ਸੀਐਮ ਚੰਨੀ ਹੋਣਾ ਨੇ ਕੱਲ ਹੀ ਇੱਕ ਵੀਡੀਓ ਪੋਸਟ ਕੀਤਾ ਸੀ ਜਿਸ ਦੇ ਵਿੱਚ ਉਹ ਕਹਿ ਰਹੇ ਸੀ ਕਿ ਮੈਂ ਆਪਣਾ ਅਮਰੀਕਾ ਦਾ ਦੌਰਾ ਰੱਦ ਕਰ ਰਿਹਾ ਕਿਉਂਕਿ ਸੀਐਮ ਮਾਨ ਉਹਨਾਂ ਨੇ ਕਿਹਾ ਕਿ ਚੰਨੀ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਤਾਂ ਇਸ ਨੂੰ ਲੈ ਕੇ ਸਾਬਕਾ ਸੀਐਮ ਚੰਨੀ ਨੇ ਕਿਹਾ ਸੀ ਕਿ ਇਹ ਨਾ ਕਹਿ ਦੇਣ ਕਿਤੇ ਕਿ ਚੰਨੀ ਭੱਜ ਗਿਆ ਤਾਂ ਦੱਸ ਦਈਏ ਕਿ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਸਾਬਕਾ ਸੀਐਮ ਚੰਨੀ ਹੋਣਾ ਨੂੰ ਪਹਿਲਾਂ ਦੀ ਅੰਦਾਜ਼ਾ ਲੱਗ ਚੁੱਕਿਆ ਹੋਏਗਾ ਉਹਨਾਂ ਦੇ ਸੋਰਸ ਨੇ ਉਹਨੂੰ ਦੱਸ ਦਿੱਤਾ ਹੋਣਾ ਹੈ ਕਿ ਤੁਹਾਡੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਇਸ ਨੂੰ ਲੈ ਕੇ ਇੱਕ ਚੰਗਾ ਕਹਿ ਸਕਦੇ ਚੰਗੀ ਟ੍ਰਿਕ ਕੱਲ ਸਾਬਕਾ ਸੀਐਮ ਚੰਨੀ ਹੋਣਾ ਦੇ ਵੱਲੋਂ ਖੇਡੀ ਗਈ ਤੇ ਆਪ ਹੀ ਅੱਜ ਆਪ ਹੀ ਜਿਹੜਾ ਲਾਈਵ ਹੋ ਕੇ ਗੱਲ ਕਹੀ ਗਈ ਕਿ ਅਮਰੀਕਾ ਦਾ ਦੌਰਾ ਮੈਂ ਕੈਂਸਲ ਕਰਦਾ ਤਾਂ ਦੱਸ ਦਈਏ ਕਿ ਹੁਣ ਸਾਬਕਾ ਸੀਐਮ ਚੰਨੀ ਹੋਣਾ ਦੇ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਗਿਆ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਹਾਂ ਬਿਲਕੁਲ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਪੰਜਾਬ ਦੇ ਖਜ਼ਾਨੇ ਦਾ ਇੱਕ ਇੱਕ ਰੁਪਿਆ ਖਾਣ ਵਾਲੇ ਦੇ ਜਿਹੜਾ ਕੰਨਾਂ ਤੱਕ ਇਹ ਖਬਰ ਜਾਣੀ ਚਾਹੀਦੀ ਹੈ ਜ਼ਰੂਰ ਦੱਸ ਦਈਏ ਕਿ ਸਾਬਕਾ ਸੀਐਮ ਚੰਨੀ ਉਹਨਾਂ ਦੇ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਗਿਆ ਵਿਜੀਲੈਂਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਚੰਨੀ ਉਹਨਾਂ ਨੂੰ ਲੈ ਕੇ ਤਾਂ ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਸਾਬਕਾ ਸੀਐਮ ਚੰਨੀ ਹੋਣਾ ਦੇ ਉੱਪਰ ਤਾਂ ਦੱਸ ਦਈਏ ਕਿ ਹੁਣ ਜਿਹੜਾ ਵਿਜੀਲੈਂਸ ਦੇ ਨਿਸ਼ਾਨੇ ਤੇ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤਾਂ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਹੋਣਾ ਦੇ ਉੱਪਰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਇਲਜ਼ਾਮ ਲੱਗਿਆ ਜੀ ਹਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਇਲਜ਼ਾਮ ਲੱਗਿਆ ਜਦੋਂ ਸਾਬਕਾ ਸੀਐਮ ਚੰਨੀ ਜਿਹੜੇ ਹੈ ਜਦੋਂ ਪਿਛਲੀਆਂ ਵਿਧਾਨ ਸਭਾ ਚੋਣਾਂ ਹੁੰਦੀਆਂ ਤਾਂ ਉਸ ਦੌਰਾਨ ਉਹਨਾਂ ਦੇ ਭਤੀਜੇ ਦੇ ਉੱਪਰ ਜਿਹੜੀ ਰੇਡ ਮਾਰੀ ਜਾਂਦੀ ਹੈ ਜਿਸ ਤੋਂ ਬਾਅਦ ਈਡੀ ਦਾ ਵੱਡਾ ਛਾਪਾ ਪੈਂਦਾ ਤਾਂ ਭਗਵੰਤ ਸਿੰਘ ਮਾਨ ਉਹਨਾਂ ਨੂੰ ਇੱਕ ਵਾਰ ਦੁਬਾਰਾ ਸੁਣਾਵਾਂਗੇ ਤੁਹਾਨੂੰ ਕੀ ਕਹਿ ਰਹੇ ਸੀ ਉਸ ਦਿਨ ਭਗਵੰਤ ਸਿੰਘ ਮਾਨ ਇੱਕ ਵਾਰ ਫਿਰ ਸੁਣਾਉਂਦੇ ਆ ਸਾਰੇ ਹੈਗੇ ਨੇ ਮੈਂ ਕਹਿੰਦਾ ਮੈਂ ਕਿਹਾ ਜੀ ਚਿੱਠੇ ਐਡੇ ਐਡੇ ਨੇ ਤੁਸੀਂ ਦੇਖੋਗੇ ਗੱਲ ਸੁਣੋ ਇੱਕ ਮਿੰਟ ਮਾਨਦੇ ਹੋਇਆ 20000 ਕਰੋੜ ਹਰ ਕੋਈ ਹਿਸਾਬ ਨਹੀਂ ਹੁੰਦੇ ਹੁੰਦੇ ਪਰ 20000 ਇਹਨਾਂ ਮੈਨੂੰ ਪਤਾ ਮੈਂ ਦੱਸੂਗਾ ਕਿਹੜੇ ਕਿਹੜੇ ਮਾਫੀਏ ਫੜੇ ਨੇ ਉਹ ਫੜ ਲੋ ਔਰ ਕੌਣ ਕੌਣ ਨੇ ਔਰ ਚੰਨੀ ਵੀ ਨਾਮ ਹੈ ਉਹਦਾ ਚੰਨੀ ਦਾ ਨਾਮ ਹੈ ਉਹ ਚ ਔਰ ਚੰਨੀ ਦੇ ਜਿਹੜੇ ਚਹੇਤੇ ਨੇ ਇੱਥੇ ਬੈਠੇ ਨੇ ਥੋੜਾ ਮੂੰਹ ਪਰਾ ਕਰ ਲੈਂਦੇ ਉਦੋਂ ਜਦੋਂ ਇਹ ਗੱਲ ਹੁੰਦੀ ਹੈ ਸਾਰੇ ਹੈਗੇ ਨੇ ਕੋਈ ਗੱਲ ਸਾਰੇ ਹੈਗੇ ਨੇ ਮੈਂ ਕਹਿੰਦਾ ਮੈਂ ਕਿਹਾ ਜੀ ਚਿੱਠੇ ਐਡੇ ਐਡੇ ਨੇ ਤੁਸੀਂ ਦੇਖੋਗੇ ਗੱਲ ਸੁਣੋ ਇੱਕ ਮਿੰਟ ਮਾਨਦੇ ਹੋਇਆ 20000 ਕਰੋੜ ਹਰ ਕੋਈ ਹਿਸਾਬ ਨਹੀਂ ਹੁੰਦੇ ਹੁੰਦੇ ਪਰ 20000 ਇਹਨਾਂ ਮੈਨੂੰ ਪਤਾ ਮੈਂ ਦੱਸੂਗਾ ਕਿਹੜੇ ਕਿਹੜੇ ਮਾਫੀਏ ਫੜੇ ਨੇ ਉਹ ਫੜ ਲੋ ਔਰ ਕੌਣ ਕੌਣ ਨੇ ਔਰ ਚੰਨੀ ਵੀ ਨਾਮ ਹੈ ਉਹਦਾ ਚੰਨੀ ਦਾ ਨਾਮ ਹੈ ਉਹ ਚ ਔਰ ਚੰਨੀ ਦੇ ਜਿਹੜੇ ਚਹੇਤੇ ਨੇ ਇੱਥੇ ਬੈਠੇ ਨੇ ਥੋੜਾ ਮੂੰਹ ਪਰਾ ਕਰ ਲੈਂਦੇ ਉਦੋਂ ਜਦੋਂ ਇਹ ਗੱਲ ਹੁੰਦੀ ਹੈ ਸਾਰੇ ਹੈਗੇ ਨੇ ਕੋਈ ਗੱਲ ਸਾਰੇ ਹੈਗੇ ਨੇ ਮੈਂ ਕਹਿੰਦਾ ਮੈਂ ਕਿਹਾ ਜੀ ਚਿੱਠੇ ਐਡੇ ਐਡੇ ਨੇ ਤੁਸੀਂ ਦੇਖੋਗੇ ਗੱਲ ਸੁਣੋ ਇੱਕ ਮਿੰਟ ਮਾਨਦੇ ਹੋਇਆ 20000 ਕਰੋੜ ਹਰ ਕੋਈ ਹਿਸਾਬ ਨਹੀਂ ਹੁੰਦੇ ਹੁੰਦੇ ਪਰ 20000 ਇਹਨਾਂ ਮੈਨੂੰ ਪਤਾ ਮੈਂ ਦੱਸੂਗਾ ਕਿਹੜੇ ਕਿਹੜੇ ਮਾਫੀਏ ਫੜੇ ਨੇ ਉਹ ਫੜ ਲੋ ਔਰ ਕੌਣ ਕੌਣ ਨੇ ਔਰ ਚੰਨੀ ਵੀ ਨਾਮ ਹੈ ਉਹਦਾ ਚੰਨੀ ਦਾ ਨਾਮ ਹੈ ਉਹ ਚ ਔਰ ਚੰਨੀ ਦੇ ਜਿਹੜੇ ਚਹੇਤੇ ਨੇ ਇੱਥੇ ਬੈਠੇ ਨੇ ਥੋੜਾ ਮੂੰਹ ਪਰਾ ਕਰ ਲੈਂਦੇ ਉਦੋਂ ਜਦੋਂ ਇਹ ਗੱਲ ਹੁੰਦੀ ਹੈ ਸਾਰੇ ਹੈਗੇ ਨੇ ਕੋਈ ਗੱਲ ਸਾਰੇ ਹੈਗੇ ਨੇ ਮੈਂ ਕਹਿੰਦਾ ਮੈਂ ਕਿਹਾ ਜੀ ਚਿੱਠੇ ਐਡੇ ਐਡੇ ਨੇ ਤੁਸੀਂ ਦੇਖੋਗੇ ਗੱਲ ਸੁਣੋ ਇੱਕ ਮਿੰਟ ਮਾਨਦੇ ਹੋਇਆ 20000 ਕਰੋੜ ਹਰ ਕੋਈ ਹਿਸਾਬ ਨਹੀਂ ਹੁੰਦੇ ਹੁੰਦੇ ਪਰ 20000 ਇਹਨਾਂ ਮੈਨੂੰ ਪਤਾ ਮੈਂ ਦੱਸੂਗਾ ਕਿਹੜੇ ਕਿਹੜੇ ਮਾਫੀਏ ਫੜੇ ਨੇ ਉਹ ਫੜ ਲੋ ਔਰ ਕੌਣ ਕੌਣ ਨੇ ਔਰ ਚੰਨੀ ਵੀ ਨਾਮ ਹੈ ਉਹਦਾ ਚੰਨੀ ਦਾ ਨਾਮ ਹੈ ਉਹ ਚ ਔਰ ਚੰਨੀ ਦੇ ਤਾਂ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੂੰ ਤੁਸੀਂ ਸੁਣ ਰਹੇ ਸੀ ਜਿਨ੍ਹਾਂ ਨੇ ਵਿਧਾਨ ਸਭਾ ਦੇ ਵਿੱਚ ਜਿਹੜਾ ਨਾਂ ਲਿਆ ਸੀ ਸਾਬਕਾ ਸੀਐਮ ਚੰਨੀ ਹੋਣਾ ਦਾ ਨਾਮ ਤੇ ਨਾਮ ਲੈ ਕੇ ਕਿਹਾ ਸੀ ਕਿ ਚੰਨੀ ਦਾ ਨਾਮ ਵੀ ਆਉਂਦਾ ਹੈ ਮਾਫੀਏ ਦੇ ਵਿੱਚ ਚੰਨੀ ਦਾ ਨਾਮ ਵੀ ਆਉਂਦਾ ਬਾਰ ਬਾਰ ਇਹ ਗੱਲ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਕਹੀ ਗਈ ਤਾਂ ਦੱਸ ਦਈਏ ਕਿ ਕੱਲ ਅਮਰੀਕਾ ਦਾ ਦੌਰਾ ਰੱਦ ਕੀਤਾ ਸੀ ਵਿਦੇਸ਼ ਦੌਰਾ ਰੱਦ ਕੀਤਾ ਸੀ ਸਾਬਕਾ ਸੀਐਮ ਚੰਨੀ ਉਹਨਾਂ ਨੇ ਔਰ ਲਾਈਵ ਹੋ ਕੇ ਕੀ ਕਿਹਾ ਸੀ ਉਹ ਵੀ ਸੁਣਾਉਣਾ ਇੱਕ ਵਾਰ ਤੁਹਾਨੂੰ ਸਤਸੰਗਤ ਜੀ ਸੈਕਰਾਮੈਂਟੋ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਟੈਂਪਲ ਦੀ ਕਮੇਟੀ ਵੱਲੋਂ ਹਰ ਸਾਲ
एक बहुत बड़ा विशाल नगर कीर्तन करवाया जाता है जेड़ा कि 23वां नगर कीर्तन है वो 12 मार्च नूं सैक्रामेंटो गुरु रविदास टेंपल विखे हो रहा है। उस लई मैनू भी उत्थे दी कमेटी ते संगतां ने इनविटेशन भेजिया सी। मैं 9 तरीक नूं अज मेरी फ्लाइट सी पर 2 दिन पहला पंजाब दे मुख्यमंत्री जी ने विधानसभा दे विच अनाउंस कीता कि जी असीं चन्नी नूं फड़ना है उहदे ते परचा दर्ज करना है। इस करके मैं अपनी जिहड़ी यात्रा उहनूं कैंसल कर रहा क्योंकि नहीं फिर इन्होंने कहना सी उह भज गया। सो मेरी बेनती है संगतां नूं कि तुसीं बहुत मेरे ते कृपा कीती, मैं तुहाडे चरणां दी धूड़ है जिहड़ा मैनूं भी इनवाइट कीता, मैं इस लई तुहाडा धन्नवाद। अज मेरी फ्लाइट सी पर 2 दिन पहला पंजाब दे मुख्यमंत्री जी ने विधानसभा दे विच अनाउंस कीता कि जी असीं चन्नी नूं फड़ना है उहदे ते परचा दर्ज करना है। इस करके मैं अपनी जिहड़ी यात्रा उहनूं कैंसल कर रहा क्योंकि नहीं फिर इन्होंने कहना सी उह भज गया। सो मेरी बेनती है संगतां नूं